ਦੇਸ਼ਾਂ ਵਿੱਚ ਸਾਰੇ ਹੀ ਸਾਡੇ ਪੰਜਾਬੀ ਭਾਈਚਾਰੇ ਨੂੰ ਬਹੁਤ ਬਹੁਤ ਅੱਜ ਦੇ ਦਿਨ ਦੁਸਹਿਰੇ ਦੀਆਂ ਵਧਾਈਆਂ ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਪਰਮਾਤਮਾ ਸਾਰੇ ਪਰਿਵਾਰਾਂ ਦੇ ਹਮੇਸ਼ਾ ਹੀ ਮਿਹਰ ਭਰਿਆ ਹੱਥ ਰੱਖਿਓ ਅਸੀਂ ਰਲ ਮਿਲ ਕੇ ਸਾਰੇ ਸਮਾਜ ਇਕੱਠੇ ਹੋ ਕੇ ਜਿੰਨੇ ਵੀ ਅਸੀਂ ਪੰਜਾਬ ਦੇ ਵਿੱਚ ਸਮਾਜ ਵੱਸਦੇ ਹਾਂ ਸਾਰੇ ਇਕੱਠੇ ਹੋ ਕੇ ਅਸੀਂ ਹਰ ਇੱਕ ਦੇ ਤਿਉਹਾਰ ਦੀ ਖੁਸ਼ੀ ਨੂੰ ਰਲ ਮਿਲ ਕੇ ਮਨਾਇਆ ਕਰੀਏ ਬਹੁਤ ਬਹੁਤ दशहरे ते वधाई देना चाहांगे सारिआं नूं देशां विदेशां च बैठे साडे सारे भैण भरावां नूं बजुर्गां नूं वड्डिआं नूं बहुत बहुत अज दे दिन दीआं वधाईआं और जिहड़ी अपकमिंग जनरेशन है नवीं जनरेशन है उहनां नूं दसणा चाहांगे कि अज दा त्यौहार बदी दे उत्ते नेकी दी जित ते बुराईआं दे उत्ते अच्छाईआं दी जित दा प्रतीक है क्योंकि रावण बहुत वड्डा पंडित सी महापंडित जिहनूं कह सकदे जिहने काल पावे नाल बन्निआ सी पर उहदे अहंकार ने ਉਹਦੀ ਬਦਨਿਸ਼ਤੀ ਨੇ ਉਹਦਾ ਅੰਤ ਕੀਤਾ ਤੇ ਇਹੀ ਇੱਕ ਮੈਸੇਜ ਅੱਜ ਦੇ ਦਿਨ ਦਾ ਸਾਰਿਆਂ ਨੂੰ ਜਾਂਦਾ ਹੈ ਕਿ ਕਦੀ ਵੀ ਮਾੜਾ ਕੰਮ ਨਹੀਂ ਕਰਨਾ ਚਾਹੀਦਾ ਚੰਗੀ ਸੋਚ ਚੰਗੀ ਨੀਅਤ ਨਾਲ ਕਰੋ ਜਿਹਦੇ ਨਾਲ ਤੁਹਾਡੀ ਜਿੱਤ ਹੋਏ ਕਿਉਂਕਿ ਮਾੜੇ ਕੰਮਾਂ ਦੀ ਕਦੀ ਜਿੱਤ ਹੁੰਦਿਆ ਕਿਸੇ ਨੇ ਨਹੀਂ ਦੇਖੀ ਔਰ ਨਾ ਹੀ ਕਦੀ ਹੋਈ ਹੈ ਸੋ ਜ਼ਿਆਦਾ ਗੱਲਾਂ ਨਹੀਂ ਅਸੀਂ ਕਰਾਂਗੇ ਅੱਜ ਦੇ ਦਿਨ ਦੀਆਂ ਸਾਰੇ ਨਗਰ ਨਿਵਾਸੀਆਂ ਨੂੰ ਆਉਣ ਵਾਲੇ ਫੈਸਟੀਵਲਸ ਜਿੰਨੇ ਵੀ ਨੇ ਸਾਰਿਆਂ ਦੀਆਂ ਬਹੁਤ ਬਹੁਤ ਵਧਾਈਆਂ ਮੇਰੇ ਵੱਲੋਂ ਮੇਰੀ ਸਮੁੱਚੀ ਕਾਂਗਰਸ ਪਾਰਟੀ ਵੱਲੋਂ ਸਰਦਾਰ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ ਕੈਬਨਿਟ ਮੰਤਰੀ ਰਹਿ ਚੁੱਕੇ ਨੇ ਔਰ ਮੌਜੂਦਾ MLA ਜਿਹੜੇ ਉਹਨਾਂ ਵੱਲੋਂ ਸਾਡੇ MP ਸਾਹਿਬ ਵੱਲੋਂ ਸਭ ਵੱਲੋਂ ਤੁਹਾਨੂੰ ਸਭ ਨੂੰ ਬਹੁਤ ਬਹੁਤ ਵਧਾਈਆਂ ਤੁਸੀਂ ਆਪਣੇ ਆਪਣੇ ਘਰਾਂ 'ਚ ਖੁਸ਼ ਰਹੋ ਸਦਾ ਖੁਸ਼ ਰਹੋ ਹੱਸਦੇ ਖੇਡਦੇ ਰਹੋ ਔਰ ਇੱਦਾਂ ਹੀ ਤਿਉਹਾਰ ਮਨਾਉਂਦੇ ਰਹੋ ਜੈ ਸ਼੍ਰੀ ਰਾਮ।